सर अपना नाम दसो पूरा। दिलीप रंगे वाला दिलीप परोठे वाला। तो ਤੁਹਾਨੂੰ ਮਚਰਾ से काम करके कितना अर्सा हो गया? मैंने 20-25 साल हो गए। तकरीबन 30-35 साल हो गए। तो इस काम की ਤੁਹਾਡਾ ਕੋਈ ਸਟਾਰਟ ਸੀ ਕਿ ਤੁਸੀਂ ਖੁਦ ਸ਼ੁਰੂ ਕੀਤਾ? खुद शुरू किया। ਖੁਦ ਸ਼ੁਰੂ ਕੀਤਾ। ਤੇ ਲੋਕ ਤਾਂ ਦਿਨ ਨੂੰ ਲਗਾਉਂਦੇ ਨੇ ਖਾਣ ਪੀਣ ਦਾ ਕੰਮ, ਤਾਂ ਤੁਸੀਂ ਰਾਤ ਨੂੰ ਸ਼ੁਰੂ ਕੀਤਾ, ਇਹਦੀ ਕੀ ਵਜ੍ਹਾ? मेरा अल्लाह ने बरकत लगाई है, दिन नहीं लगा। ਤੇ ਜਿੰਨਾ ਸਮਾਨ ਹੈ ਖੁਦ ਤਿਆਰ ਕਰਦੇ ਸਰ? आप तैयार करिए। ਉਹਦੇ ਅੰਦਰ ਇੱਥੇ ਆਟਾ ਹੈਗਾ, ਫਿਰ ਜਿਹੜਾ ਤੁਹਾਡਾ ਪੀਠੀ ਤਿਆਰ ਹੋਣੀ, ਪੀਠੀ ਕੀ ਡਾਲ ਰਹੇ? धनिया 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 सुखा धनिया हरा धनिया काफी चीज़ें हैं। ਉਹਦੇ ਇਲਾਵਾ ਜਿਹੜੀ ਤੁਹਾਡੀ ਚਟਨੀਆਂ ਨੇ, ਚਟਨੀ ਵਿੱਚ ਕਿਹੜੀ ਚਟਨੀ ਇਸਤੇਮਾਲ ਕਰ ਰਹੇ? धनिया पुदीने की टमाटर की प्याज ਤੇ ਜਿਹੜਾ ਤੁਹਾਡਾ ਸਾਲਨ ਹੈਗਾ, ਇਹ ਪਾਲਕ ਹੈ ਕਿ ਇਹਦਾ ਸਾਗ ਦਾ ਹੈਗਾ? साग है। ਸਾਗ ਦਾ ਤੁਹਾਡਾ ਸਾਲਨ ਹੁੰਦਾ। ਉਹਦੇ ਬਾਅਦ ਮੈਂ ਦੇਖਿਆ ਤੁਸੀਂ ਮਟਨ ਵੀ ਯੂਜ਼ ਕਰ ਰਹੇ ਹੋ, हाँ जी ਔਰ ਤੁਹਾਡਾ ਜਿਹੜਾ ਪਰੌਠਾ ਹੈਗਾ ਉਹ ਆਲੂਆਂ ਵਾਲੇ ਸਾਦਾ ਪਰੌਠਾ ਨਹੀਂ ਹੈਗਾ। पता नहीं ਤੇ ਤੁਸੀਂ ਇਹਦੀ ਕੀਮਤ ਕੀ ਰੱਖੀ ਹੈ? क्या लेंगे? 40 ਰੁਪਏ ਬੜੇ ਕੌਂਟੀਨਲ ਦੇ ਹਰ ਕੋਈ ਆਟਾ ਇਸਤੇਮਾਲ ਕਰ हाँ ਰਿਹਾ। जी ਤੇ ਸਾਡੇ ਨਾਲ ਤੁਹਾਡਾ ਬੇਟਾ ਕੰਮ ਕਰ ਰਿਹਾ ਕਿ बेटा ਤੁਸੀਂ ਬੈਠੇ ਦਾ ਨਾਮ ਸੌਂਗ ਰੀਜ਼ਨ ਸੈਲਮਾ, ਲੇਕਿਨ ਸੈਲਮਾ ਸਾਨੂੰ ਕਿਤੇ ਨਜ਼ਰ ਨਹੀਂ ਆਇਆ। पहले सलमान रह गया ਸਾਹਮਣੇ ਸਾਡੇ फलावा बन गया। ਉਹ ਖਤਮ ਹੋ ਗਿਆ, ਹੁਣ ਖਾਲੀ ਸੌਂਗ ਰੀਜ਼ਨ ਸੈਲਮਾ ਰਹਿ ਗਿਆ ਨਾਮ। ਥੈਂਕ ਯੂ ਜੀ, ਬਹੁਤ